डॉक्टर हरचंद्र जी इस वक्त अपने नाल जुड़े ने। डॉक्टर साहब स्वागत है आप जी का। जी सत श्री अकाल ते तुहाडे रही सारे सुनण वालेयां नूं निघी फतेह। जी डॉक्टर साहब थोड़े जे हालात जानने चाहवांगे। अज भी जिस तरह ACP लुधियाणा दे विच जां इक मंडी अफसर अधिकारी बीबी कोरोना पीड़ित पाई गया, एक लुधियाणा दे विच कानगो की डैथ हुई है, जिहड़े पायल इलाके दे गुरमेल सिंह 58 साल सी। की स्थिति डॉक्टर साहब वेखदे हो इस दे मद्देनज़र जो हालिया हालात ने कोरोना दे? जी इस वेले दरअसल जो चीज साले लई चिंता दा विशा होई है कि बहुत सारे ओ लोग सामने आ रहे ने जिन्हां दी कोई ट्रैवल हिस्ट्री नहीं है, ते ओ कित्थों ये अगे तुरनी शुरू हुई जो कि कम्युनिटी स्प्रेड दा संकेत दिंदी है। जिवें पटियाले अंदर ही तुसीं ही ये चुक्या सी इशू के इत्थे एक रजिंद्रा दे विच कोरोना पीड़ित औरत आई, ते उस तों 5 दिन तक फिर ਇੱਥੇ ਨਹੀਂ ਸੈਨੇਟਾਈਜ਼ ਕੀਤਾ ਗਿਆ ਸੀ। ਉਸੇ ਤਰ੍ਹਾਂ ਹੀ ਸਾਰੇ ਤੁਰਦੇ ਫਿਰਦੇ ਰਹੇ ਆਉਣ ਜਾਣ ਵਾਲੇ। ਹੁਣ ਇਹ ਪਤਾ ਕਰਨਾ ਚਾਹੀਦਾ ਕਿ ਜਿਹੜੇ ਇੱਥੇ 11 ਪੋਜ਼ਿਟਿਵ ਹੋਰ ਕੇਸ ਹੋਏ ਨੇ ਜਾਂ ਪੂਰੇ ਜਿਹੜੇ ਉਹਨਾਂ ਦਾ ਕੀ ਉੱਥੇ ਉਹਨਾਂ ਸਮੇਂ ਦੌਰਾਨ ਉੱਥੇ ਗਏ ਸਨ। ਇਹ ਚੀਜ਼ਾਂ ਨੇ ਜੋ ਸਾਨੂੰ ਇਸ ਵੇਲੇ ਪਤਾ ਲੱਗ ਜਾਣੀਆਂ ਚਾਹੀਦੀਆਂ ਕਿ ਕਮਿਊਨਿਟੀ ਸਪਰੈਡ ਹੋ ਰਹੀ ਹੈ ਜਾਂ ਕਿਤੇ ਉਸ ਥਾਂ ਤੋਂ ਹੀ ਇਹ ਅੱਗੇ ਵਧਣੀ ਸ਼ੁਰੂ ਹੋਈ। ਸੋ ਕੁਝ ਚੀਜ਼ਾਂ ਕਿ ਹਮੇਸ਼ਾ ਜਿਵੇਂ ਤੁਹਾਡੇ ਸਾਹਮਣੇ ਤੁਸੀਂ ਖਬਰਾਂ ਨਸ਼ਰ ਉਹ ਵੀ ਕੀਤੀਆਂ ਕਿ ਇੱਥੇ ਦੀਆਂ ਨਰਸਾਂ ਵੀ ਤੇ ਕਲਾਸ 4 ਵੀ ਜੋ ਰੌਲਾ ਪਾਉਂਦੇ ਰਹੇ ਸਨ ਕਿ ਸਾਡੇ ਇਸ ਵੇਲੇ ਸਮਾਨ ਪੂਰਾ ਨਹੀਂ ਹੈ, ਜਿਹਦੇ ਬਾਰੇ ਸਖ਼ਤ ਹਦਾਇਤਾਂ ਵੀ ਨੇ ਸਰਕਾਰ ਤੋਂ ਕਿ ਗੱਲ ਵੀ ਨਹੀਂ ਕਰਨੀ। ਸੋ ਉਹ ਚੀਜ਼ਾਂ ਦੀ ਕਮੀ ਪੂਰੀ ਕਰਨੀ ਜਦੋਂ ਉਹ ਸਮਾਂ ਸੀ ਉਸ ਸਮੇਂ ਦੀ, ਉਸ ਤੋਂ ਬਾਅਦ ਹੋ ਜਾਣੀ ਵੱਖ ਮਾਇਨੇ ਰੱਖਦੀ ਹੈ, ਪਰ ਉਸ ਸਮੇਂ ਦੀ ਜੇ ਅਸੀਂ ਨਜ਼ਾਕਤ ਸਮਝੇ ਤਾਂ ਫਿਰ ਮੇਰਾ ਖਿਆਲ ਹੈ ਉਸ ਨਜ਼ਾਕਤ ਨੂੰ ਸਮਝਦਿਆਂ ਉਸ ਸਮੇਂ ਇਸ ਚੀਜ਼ ਦੀ ਲੋੜ ਸੀ। ਸੋ ਸਾਰਾ ਜੋ ਸੋਮਾ ਸੀ ਸਾਡਾ ਇਸ ਵੇਲੇ ਉਹ ਉਹਨਾਂ ਚੀਜ਼ਾਂ ਦੀ ਪਰਚੇਜ਼ ਉੱਤੇ ਲੱਗਣਾ ਚਾਹੀਦਾ ਸੀ, ਨਾ ਕਿ ਖਿਮਾ ਕਰਿਓ ਕਿ ਅਸੀਂ ਪੁਲਿਸ ਕਰਮੀਆਂ ਦੇ ਵੱਲੋਂ ਕੀਤੀ ਹਿਫਾਜ਼ਤ ਸਿਆਸਤਦਾਨਾਂ ਉੱਤੇ ਜੋ ਉਹ ਖਰਚਾ ਕਰ ਰਹੇ ਹਾਂ ਉਹ ਘਟਾ ਕੇ ਕਿ ਅਸੀਂ ਜੀ ਆਪਣੇ ਆਲੇ ਦੁਆਲੇ ਦੇ ਰੱਖੇ ਪੁਲਿਸ ਕਰਮੀ ਜੋ 40-40 ਇੱਕ ਦੇ ਨਾਲ ਲੱਗੇ ਨੇ ਉਹਨਾਂ ਨੂੰ ਘਟਾ ਕੇ ਜੀ ਇੱਕ ਰਹਿਣ ਦਿੱਤਾ, ਤੇ ਬਾਕੀ ਜਿਹੜੀ ਹੈ ਉਹ ਖਰਚਾ ਘਟਿਆ ਸਾਡੇ ਇਸ ਥਾਂ ਤੇ ਉਹਦੇ ਵਿੱਚੋਂ ਜੋ ਚੀਜ਼ ਲੋੜੀਂਦੀ ਹੈ ਉਹਦੇ ਉੱਤੇ ਲਾ ਦਿੱਤਾ ਜਾਵੇ। ਇੱਕ ਤਾਰੀਫ ਕਰਨ ਦੀ ਗੱਲ ਇਹ ਹੈ ਕਿ ਇਹਨਾਂ ਨੇ ਆਪਣੀਆਂ ਤਨਖਾਹਾਂ ਦੇ ਵਿੱਚੋਂ ਕਟੌਤੀ ਕੀਤੀ ਹੈ कर्मचारी अपनी स्वय इच्छा दे नाल ए क्लास 30 ते हेठले 10% तक कट लवाउण, 20% तक कट लवाउण, क्योंकि वजीरा ने कट लवा दिता। हुण सवाल पैदा हुंदा है कि एक पहला कैप्टन साहब ने पहला भी कहा सी कि जिहड़ी किसानां दे जिहड़े ट्यूबवैल ने खेतीबाड़ी वाले किसी के कोल 10 ट्यूबवैल ने, सुखपाल खहरा जाखड़ 5% बंदे होने ने जिन्होंने ट्यूबवैलों की जिहड़ी फ्री सबसिडी छड़ी है। ईवन आम आदमी पार्टी के भी है, उन्होंने भी नहीं छड़ी कई ने, तो ये आप तो सबसिडी छड़ते नहीं। मुलाजम जिहड़े नौकरियां पहले ही पंजाब च थोड़ियां ने, कि मुलाजमान का 30% तक कट जो सरकार कह रही है कि स्वय इच्छा नाल छड़ दिओ, कि ये मतलब लोग मुलाजम जथेबंदियां सहयोग करनगियां क्योंकि लोग अपना खुद आपो अपनी सोच दे, पर मैं ये ठीक फैसला मनदी नहीं। कारण दसना चाहनी हां कि जिथे लोग तड़े हुए ने घरां विच जिन्हां कोल अजे कमाई दे ओ साधन भी नहीं, खिमा करियो उन्हां दे घरां विचों बीमार लोग हस्पतालां विच पहुंच रहे ने जिन्हां कोल दवाइयां लैण दी जो उन्हां दी समर्था भी नहीं, जिस दिक्कत दा ओ सामना करदे पहुंच रहे ने। शायद ये हेठले जमीनी पद्धर दा जो मुश्किलां ने ओ शायद उपर तक पहुंच नहीं रहीयां। ये माड़ी गल है जे पहुंचाउण विच कोई नहीं कोई इस चीज लई पहल कर कदम कर रहा। मैं तुहानूं सलाम करदी हां कि तुसीं इहो जिहा दलेरी वाला विशा चुक के ते पहुंचाउण उपर तक ये गल कीती है, पर ये कोई यानी असीं सगों मेरा ख्याल है उन्हां नूं कहीए कि तुहाडी अपनी आमदन भी नहीं पूरी तरह जो जिस तरीके तुसीं जुटे पए हो आप, मेरा ख्याल है पौने तो वध लोक तां अपना मास्क विचारे आप अपनी सैनिटाइजर अपना ही सारा कुछ खाण पीण नूं दूभर होए पए वाले हाल विच ते अजे भी वह तनखाहां दा कट लवा लैणगे तां मैनूं दस दिओ कि वह अपनी सुरक्षा या अपने घर वालियां दी सुरक्षा किस तरीके कर सकणगे। ਇਹ ਨਿਰਣਾ ਇੰਨਾ ਸਹੀ ਨਹੀਂ ਹੈ, ਬਲਕਿ ਮੈਂ ਜਿਵੇਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕੱਟ ਲਾਉਣ ਲਈ ਹੋਰ ਵੀ ਬਹੁਤ ਸਾਰੇ ਜ਼ਰੀਏ ਨੇ,
ਅਸੀਂ ਜੋ ਬਹੁਤ ਸਾਰੇ ਅੱਛਾ ਇੱਕ ਗੱਲ ਹੋਰ ਡਾਕਟਰ ਸਾਹਿਬ ਇੱਕ ਗੱਲ ਹੋਰ ਜਿਸ ਤਰ੍ਹਾਂ ਹੁਣ ਸੈਨੇਟਾਈਜ਼ਰ ਜਾਂ ਹੋਰ ਖਰਚੇ ਨੇ ਹਸਪਤਾਲਾਂ ਦੇ ਸਪੋਜ਼ ਕਰੀਏ ਵੱਧ ਗਏ ਨੇ ਥੋੜ੍ਹਾ ਮੰਨ ਲਈਏ ਪਰ ਜਿਹੜੇ ਹਸਪਤਾਲਾਂ ਦੇ ਵਿੱਚ ਆਮ ਪੇਸ਼ੈਂਟਾਂ 'ਤੇ ਖਰਚਾ ਕਰਦੀਆਂ ਸੀ ਸਰਕਾਰਾਂ ਕਿੰਨੀਆਂ ਮੈਡੀਸਨ ਦਿੰਦੀਆਂ ਸੀ ਠੀਕ ਹੈ ਕਿ ਡਰੱਗ ਐਡਿਕਸ਼ਨ ਸੈਂਟਰਾਂ ਦੇ ਵਿੱਚ 26,000 ਪੇਸ਼ੈਂਟ ਵਧੇ ਨੇ ਪਰ ਜਿਹੜੇ ਆਮ ਹਸਪਤਾਲਾਂ ਦੇ ਵਿੱਚ ਦਵਾਈਆਂ ਆਉਂਦੀਆਂ ਸੀ ਹੋਰ ਚੀਜ਼ਾਂ ਆਉਂਦੀਆਂ ਸੀ ਹਸਪਤਾਲਾਂ ਦੇ ਬਿਜਲੀ ਦੇ ਬਿੱਲ ਜ਼ਿਆਦਾ ਆਉਂਦੇ ਸੀ ਕਿਉਂਕਿ ਪੇਸ਼ੈਂਟ ਜ਼ਿਆਦਾ ਸੀ ਹੁਣ ਪੇਸ਼ੈਂਟ ਤਾਂ ਘੱਟ ਗਏ ਨੇ ਕਰੋਨਾ 'ਤੇ ਵੀ ਕੋਈ ਬਹੁਤੀ ਦਵਾਈ ਨਹੀਂ ਲੱਗਦੀ ਕਿਉਂਕਿ ਉਹੀ ਜਿਹੜੀ ਹੈ ਕਰੋਸਨ ਵਗੈਰਾ ਵਰਤੀ ਜਾਂਦੀ ਹੈ ਯਾਨੀ ਕਿ ਕੀ ਉਹ ਦਵਾਈਆਂ ਦਾ ਖਰਚਾ ਸਰਕਾਰ ਦਾ 20 ਦਿਨਾਂ ਦੌਰਾਨ ਘਟਿਆ ਨਹੀਂ ਜਿਹੜੀ ਸਰਕਾਰ ਦਵਾਈਆਂ ਮੁਹੱਈਆ ਕਰਾਉਂਦੀ ਸੀ ਕਿਉਂਕਿ ਪੇਸ਼ੈਂਟ ਤਾਂ ਨਹੀਂ ਰਹੇ ਇਸ ਕਰਕੇ ਜੇ ਹੈਲਥ ਸੇਵਾਵਾਂ 'ਤੇ ਇੱਕ ਸੈਕਿੰਡ ਜੇ ਕਰੋਨਾ ਰਿਗਾਰਡਿੰਗ ਦਸਤਾਨਿਆਂ 'ਤੇ ਗਲਵਜ਼ 'ਤੇ ਸੈਨੇਟਾਈਜ਼ਰ 'ਤੇ ਖਰਚਾ ਵਧਿਆ ਕਿ ਦੂਸਰੇ ਪਾਸੇ ਮੈਡੀਸਨ ਦਾ ਖਰਚਾ ਸਰਕਾਰ ਦਾ ਘਟਿਆ ਨਹੀਂ ਉਸ ਦੌਰਾਨ ਕਿੰਨਾ ਕਰ ਗਿਆ ਕਿਉਂਕਿ ਉਹ ਬੰਦ ਨੇ OPD ਹਸਪੀਟਲ ਬੰਦ ਨੇ ਖਿਮਾ ਕਰਿਓ ਮੈਡੀਸਨ ਦਾ ਖਰਚਾ ਇਸ ਕਰਕੇ ਨਹੀਂ ਘਟਿਆ ਕਿ ਪਹਿਲਾਂ ਹੀ ਸਾਡੇ ਕੋਲ ਦਵਾਈਆਂ ਸਿਰਫ 20% ਸਨ 80% ਦਵਾਈਆਂ ਪਹਿਲਾਂ ਵੀ ਮਰੀਜ਼ ਬਾਹਰੋਂ ਹੀ ਖਰੀਦ ਰਹੇ ਸਨ ਉਹ 20% ਵੀ ਡਾਕਟਰ ਸਾਹਿਬ ਵਰਤੀਆਂ ਨਹੀਂ ਜਾਣਗੀਆਂ ਕਿਉਂਕਿ ਪੇਸ਼ੈਂਟ ਨਹੀਂ ਹੈਗੇ ਉਹ 20% ਵੀ ਨਹੀਂ ਵਰਤੀਆਂ ਜਾਣਗੀਆਂ ਜੀ ਬਿਲਕੁਲ ਉਹ 20% ਜਿਹੜੀਆਂ ਦਵਾਈਆਂ ਨੇ ਉਹ ਓਨੀਆਂ ਵੀ ਅਜੇ ਸਫੀਸ਼ੀਐਂਟ ਨਹੀਂ ਹਨ ਜਿੰਨੇ ਕੁ ਮਰੀਜ਼ ਆ ਰਹੇ ਨੇ ਕਿਉਂਕਿ ਉਹ ਨੀਆਂ ਚੁਣੀਆਂ ਹੀ ਸਨ ਕਿ ਤੁਸੀਂ ਬੁਖਾਰ ਲਾਉਣ ਵਾਲੀ ਜਾਂ ਜ਼ੁਕਾਮ ਵਾਲੀ ਜਾਂ ਕੋਈ ਬੀ ਕੰਪਲੈਕਸ ਇਹੋ ਜਿਹੀਆਂ ਹੀ ਨੇ ਕੋਈ ਵੱਡੀਆਂ ਦਵਾਈਆਂ ਹੈ ਹੀ ਇੱਕ ਗੱਲ ਹੋਰ ਦੱਸੋ ਭੈਣ ਰਾਣੀਏ ਜਿਹੜੇ ਆਮ ਵਾਰਡਾਂ ਦੇ ਵਿੱਚ ਕਰੋਨਾ ਸ਼ੁਰੂ ਹੋਣ ਤੋਂ ਪਹਿਲਾਂ ਪੇਸ਼ੈਂਟ ਸੀਗੇ ਕੋਈ ਇਲਾਜ ਕਰਾਉਣਾ ਹੈ ਕੋਈ ਆਪਰੇਸ਼ਨ ਕਰਾਉਣਾ ਹੈ ਜਾਂ ਕੁਛ ਟ੍ਰੀਟਮੈਂਟ ਚੱਲਦੇ ਸੀ ਉਹ ਤਾਂ ਤਕਰੀਬਨ ਖਾਲੀ ਹੋ ਗਏ ਹੁਣ ਉਹ ਬਾਕੀ ਪੇਸ਼ੈਂਟ ਦੀ ਕੀ ਸਥਿਤੀ ਹੈ ਜੀ ਬਿਲਕੁਲ ਕਾਫੀ ਬਹੁਤ ਜ਼ਿਆਦਾ ਘੱਟ ਹੋਏ ਨੇ ਤੇ ਮੈਂ ਸਮਝਦੀ ਹਾਂ ਕਿ ਸ਼ਾਇਦ ਇਹ ਵਧੀਆ ਵੀ ਗੱਲ ਹੈ ਪਹਿਲੀ ਚੀਜ਼ ਤਾਂ ਆਮ ਲੋਕਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਕਿ ਬੇਲੋੜੀਆਂ ਦਵਾਈਆਂ ਉਹ ਅੱਗੋਂ ਵੀ ਜਦੋਂ ਇਹ ਕਰੋਨਾ ਦਾ ਖਤਰਾ ਟਲੇਗਾ ਫਿਰ ਵੀ ਲੈਣ ਨਾ ਆਉਣ ਤਾਂ ਬਿਹਤਰ ਰਹੇਗਾ ਅਸੀਂ ਲੋੜੋਂ ਵੱਧ ਕਾਫੀ ਦਵਾਈਆਂ ਖਾ ਰਹੇ ਹਾਂ ਇੱਥੋਂ ਸਪਸ਼ਟ ਹੋ ਜਾਂਦਾ ਜੇ ਦੂਸਰੀ ਗੱਲ ਤਣਾਅ ਘਟਾ ਲਈਏ ਮੇਰਾ ਖਿਆਲ ਹੈ ਅਸੀਂ 80% ਬਿਮਾਰੀਆਂ ਵੈਸੇ ਹੀ ਠੀਕ ਕਰ ਲਵਾਂਗੇ ਸੋ ਉਹਦੇ ਲਈ ਵੀ ਹਸਪਤਾਲਾਂ ਵੱਲ ਦੌੜਨ ਦੀ ਲੋੜ ਨਹੀਂ ਤੇ ਤੀਜੀ ਗੱਲ ਹਸਪਤਾਲਾਂ ਦੇ ਵਿੱਚੋਂ ਵੀ ਅਸੀਂ ਇਨਫੈਕਸ਼ਨ ਲਿਆ ਸਕਦੇ ਹਾਂ ਇਹ ਸਾਨੂੰ ਇਸ ਵੇਲੇ ਬੜੀ ਸਮਝ ਆ ਚੁੱਕੀ ਹੈ ਸਪਸ਼ਟ ਹੋ ਚੁੱਕੀ ਸਥਿਤੀ ਹੈ ਜੋ 2 ਦਿਨ ਪਹਿਲਾਂ ਵੀ ਅਸੀਂ ਦੇਖਿਆ ਕਿ ਅਖਬਾਰਾਂ ਵਿੱਚ ਖਬਰ ਛਪੀ ਕੇ ਐਮਰਜੈਂਸੀ ਥੀਏਟਰ ਦੇ ਵਿੱਚ ਕੁੱਤੇ ਬੈਠੇ ਨੇ ਯਾਨੀ ਇਸ ਚੀਜ਼ ਵੱਲ ਧਿਆਨ ਜੇ ਨਹੀਂ ਰੱਖਾਂਗੇ ਇਹ ਸਾਡੀ ਹੁਣ ਪ੍ਰਾਇਓਰਿਟੀ ਹੋ ਜਾਣੀ ਚਾਹੀਦੀ ਹੈ ਕਿ ਸਰਕਾਰੀ ਹਸਪਤਾਲਾਂ ਨੂੰ ਅਸੀਂ ਇੰਟਰਨੈਸ਼ਨਲ ਲੈਵਲ ਦਾ ਜੇ ਕਰਨਾ ਜੇ ਤਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਖਰਚ ਅਸੀਂ ਲਾਉਂਦੇ ਹਾਂ ਨਾ ਸਾਰਾ ਆਲੇ ਦੁਆਲੇ ਦਾ ਫਾਲਤੂ ਦਾ ਖਰਚਾ ਘਟਾ ਕੇ ਪਹਿਲਾਂ ਅਸੀਂ ਸਿਹਤ ਤੇ ਸਿੱਖਿਆ ਉੱਤੇ ਮੇਨ ਅਸੀਂ ਤੰਤਰ ਸਾਰੇ ਦਾ ਸਾਰਾ ਇਸ ਪਾਸੇ ਨੂੰ ਤੋਰੀਏ ਇਹ ਤਾਂ ਹੀ ਅਸੀਂ ਸਮਝ ਸਕਾਂਗੇ ਕਿ ਕੋਈ ਵੀ ਸਟੇਟ ਅਗਾਂਹ ਵਧੂ ਸਹਾਈ ਜਾਣ ਜੋਗੀ ਹੋਏਗੀ ਕਿਉਂਕਿ ਨਾ ਸਾਡੇ ਸਿੱਖਿਆ ਦਾ ਬੇੜਾ ਗਰਕ ਸਾਰੇ ਦੇ ਸਾਹਮਣੇ ਹੈ ਜਿੱਥੇ ਪੰਜਾਬੀ ਜ਼ਬਾਨ ਦਾ ਅਸੀਂ ਖਿਮਾ ਕਰਿਓ ਉਹਨੂੰ ਤਾਂ ਅਸੀਂ ਖਤਮ ਕਰਨ ਵੱਲ ਕੋਈ ਵਾਹ ਛੱਡੀ ਹੀ ਨਹੀਂ ਕੋਈ ਸਕੂਲ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਵੇਖੋ ਜਿੱਥੇ ਕੇਰਲ ਤੋਂ ਆਈਆਂ ਹੋਈਆਂ ਪ੍ਰਿੰਸੀਪਲਾਂ ਲਾ ਦਿੱਤੀਆਂ ਗਈਆਂ ਹੋਈਆਂ ਨੇ ਜੋ ਹਿੰਦੀ ਹੀ ਬੋਲਣ ਉੱਤੇ ਜ਼ੋਰ ਪਾਉਂਦੀਆਂ ਨੇ ਪੰਜਾਬੀ ਜ਼ਬਾਨ ਨਦਾਰਦ ਹੁੰਦੀ ਜਾ ਰਹੀ ਹੈ ਸੋ ਸਾਡਾ ਪੰਜਾਬੀ ਸੂਬਾ ਜਿਸ ਸੁਧਾਰ ਉੱਤੇ ਬਣਿਆ ਉਹੀ ਖਤਮ ਆਧਾਰ ਹੀ ਹੋ ਗਿਆ ਤੇ ਦੂਜੀ ਗੱਲ ਸਾਡੇ ਜਿਸ ਤਰੀਕੇ ਸਿਹਤ ਦਾ ਹਾਲ ਹੈ ਉਹ ਸਾਡਾ ਇੱਥੋਂ ਹੀ ਸਪਸ਼ਟ ਹੋ ਜਾਂਦਾ ਜੇ ਕਿ ਪੰਜਾਬ ਵਿੱਚ ਮੌਤ ਦਰ ਕਿਸ ਤਰੀਕੇ ਵਧਣ ਲੱਗੀ ਜਾਂ ਕਿਸ ਤਰੀਕੇ ਫੈਲਾਓ ਹੁਣ ਸ਼ੁਰੂ ਹੋਇਆ ਦਿਸ ਰਿਹਾ ਹੁਣ ਸਾਨੂੰ ਅੱਗੇ ਆਉਣ ਵਾਲੇ ਸਮੇਂ ਲਈ ਸਾਨੂੰ ਹੁਣ ਵੀ ਜੇ ਸਮਝ ਆ ਗਈ ਹੋਵੇ ਤਾਂ ਅਸੀਂ ਸਭ ਤੋਂ ਪਹਿਲ ਮੇਨ ਇੱਕ ਸਿਰਫ ਇੰਨੇ ਨਹੀਂ ਬਲਕਿ ਹੋਰ ਮੈਡੀਕਲ ਕਾਲਜ ਖੋਲੀਏ ਜਿੱਥੇ ਉੱਕਾ ਫ੍ਰੀ ਇਹ ਜਿਹੜਾ ਥੋੜਾ ਬਹੁਤ ਅਸੀਂ ਸਾਰਾ ਸੁੱਟ ਰਹੇ ਹਾਂ ਮਰੀਜ਼ਾਂ ਅੱਗੇ ਇਹ ਨਹੀਂ ਉੱਕਾ ਹੀ ਫ੍ਰੀ ਤੇ ਵਰਲਡ ਲੈਵਲ ਦਾ ਜੇ ਨਾਲ ਦੇ ਅਸੀਂ ਸੂਬੇ ਵਿੱਚ ਹਰਿਆਣੇ 'ਚ ਦੇਖੀਏ ਜਿੱਥੇ 400-500 ਰੁਪਏ ਦੇ ਟੀਕੇ ਵੀ ਫ੍ਰੀ ਮਿਲ ਰਹੇ ਨੇ ਸਾਡੇ ਖਿਮਾ ਕਰਿਓ ਇੱਕ ਵੀ ਅਜਿਹੀ ਚੀਜ਼ ਅੱਛਾ ਡਾਕਟਰ ਸਾਹਿਬ ਕੁਛ ਇੱਕ ਰਿਪੋਰਟਾਂ ਸੀਗੀਆਂ ਜਾਂਦੇ ਜਾਂਦੇ ਇਹ ਜ਼ਰੂਰ ਦੱਸਿਓ ਕਿ ਹਿਮਾਚਲ ਦੇ ਵਿੱਚ ਜਿਹੜੇ ਨਵੇਂ ਡਾਕਟਰ ਅਪੁਆਇੰਟ ਹੋ ਰਹੇ ਨੇ ਹਿਮਾਚਲ ਹਰਿਆਣਾ 'ਚ ਸਾਡੇ ਨਾਲੋਂ ਵੇਜਸ ਜ਼ਿਆਦਾ ਨੇ ਪੰਜਾਬ ਦੇ ਬਹੁਤ ਸਾਰੇ ਡਾਕਟਰ ਹਿਮਾਚਲ 'ਚ ਕਿਉਂਕਿ ਪਹਾੜੀ ਇਲਾਕਾ ਵੀ ਉੱਥੇ ਜੋਬ ਕਰਨ ਨੂੰ ਜ਼ਿਆਦਾ ਤਵੱਜੋ ਦਿੰਦੇ ਨੇ ਕਿਉਂਕਿ ਉਹਨਾਂ ਦੇ ਵੇਜਸ ਜ਼ਿਆਦਾ ਨੇ ਇਸ ਤਰ੍ਹਾਂ ਦਾ ਵੀ ਕੋਈ ਫਰਕ ਹੈ ਡਾਕਟਰਾਂ ਦੇ ਵੇਜਸ ਦੇ ਵਿੱਚ ਜੀ ਬਿਲਕੁਲ ਦਰਅਸਲ ਜਦੋਂ ਤੁਸੀਂ ਡਾਕਟਰਾਂ ਤੇ ਸ਼ਿਕੰਜਾ ਵੱਧ ਕੱਸਿਆ ਜਾਵੇ ਉਹਨਾਂ ਨੂੰ ਉਹਨਾਂ ਦੇ ਹਿਊਮੈਨੀਟੇਰੀਅਨ ਪੱਖ ਬਿਲਕੁਲ ਅਣਦੇਖੇ ਕਰ ਦਿੱਤੇ ਜਾਣ ਤੇ ਫਿਰ ਲੋੜੋਂ ਵੱਧ ਦਬਾਅ ਪਾ ਕੇ ਤੇ ਹਰ ਚੀਜ਼ ਲਈ ਹਰ ਨਜ਼ਲਾ ਗੇਰਨ ਲਈ ਤੁਸੀਂ ਸਰਕਾਰੀ ਡਾਕਟਰ ਹੀ ਲੱਭ ਲਿਆ ਜਾਵੇ ਕਿ ਡਿਊਟੀਆਂ ਜੇ ਘਰ ਤੱਕ ਕਿਸੇ ਨੂੰ ਛੱਡਣ ਜਾਣਾ ਤਾਂ ਵੀ ਸੀਨੀਅਰ ਡਾਕਟਰ ਹੀ ਜਾਏਗਾ ਜੇ ਦੇਖ ਰੇਖ ਕਰਨੀ ਤਾਂ ਵੀ ਸੀਨੀਅਰ ਡਾਕਟਰ ਹੀ ਜਾਏਗਾ ਤੇ ਫਿਰ ਇੱਥੋਂ ਤੱਕ ਕਿ
ਲੋਕਾਂ ਦੇ ਖਿਮਾ ਕਰਿਓ ਜੋ ਆਈਏਐਸ ਆਈਪੀਐਸ ਆਫੀਸਰਸ ਦੇ ਘਰਾਂ ਵਿੱਚ ਵੀ ਸਰਕਾਰੀ ਡਾਕਟਰ ਉਹਨਾਂ ਦਾ ਦੇਖਣ ਜਾਏਗਾ ਤੇ ਉਸ ਦੇ ਬਾਅਦ ਵੀ ਜੇ ਕਿਤੇ ਕਿਸੇ ਦੀ ਵੀ ਗਲਤੀ ਹੋਵੇ ਉਹ ਭਾਵੇਂ ਡਾਕਟਰ ਦੀ ਨਾ ਵੀ ਹੋਏ ਖਮਿਆਜਾ ਫਿਰ ਵੀ ਡਾਕਟਰ ਨੂੰ ਭੁਗਤਣਾ ਪਵੇ ਤੇ ਉੱਤੋਂ ਉਹਦੀ ਤਨਖਾਹ ਬਾਕੀ ਸੂਬਿਆਂ ਨਾਲੋਂ ਜੇ ਘੱਟ ਹੋਏ ਤਾਂ ਮੈਨੂੰ ਸਮਝਾ ਦਿਓ ਕੌਣ ਇਸ ਪਾਸੇ ਕੰਮ ਕਰਨਾ ਚਾਹੇਗਾ ਤੇ ਕਿਉਂ ਕਰਨਾ ਚਾਹੇਗਾ। ਤੇ ਸਭ ਤੋਂ ਵੱਡੀ ਗੱਲ ਜੋ ਸ਼ਾਇਦ ਨਜ਼ਰ ਅੰਦਾਜ਼ ਹੋ ਰਹੀ ਹੈ ਕਿ ਸਾਡੇ ਹਸਪਤਾਲਾਂ ਵਿੱਚ ਰਿਟਾਇਰਡ ਡਾਕਟਰ ਜੋ ਰਿਟਾਇਰ ਹੋ ਚੁੱਕੇ ਨੇ ਉਹ ਰੀ ਇੰਪਲੋਏ ਹੋਣ ਤੋਂ ਬਾਅਦ ਹਾਲ ਇਹ ਹੈ ਕਿ ਨਵੇਂ ਜੋ ਰਿਕਰੂਟਸ ਹੋ ਕੇ ਜੋ ਨਵੇਂ ਸਾਡੇ ਪੜ੍ਹ ਕੇ ਜੀ ਡਾਕਟਰ ਸਾਹਿਬ ਜੀ ਜੀ ਬਹੁਤ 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 ਧੰਨਵਾਦ ਡਾਕਟਰ ਹਰਸ਼ਿੰਦਰ ਕੌਰ ਜੀ ਆਪ ਜੀ ਦਾ ਮਿਹਰਬਾਨੀ ਥੈਂਕ ਯੂ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।